3 ਮਿੰਟ ਆਉਂਦਾ ਵੱਧ ਮਿੰਟ ਲਾ ਦੇਣਾ ਜ਼ਰੂਰ ਨਹੀਂ ਟਾਈਮ 1 ਮਿੰਟ ਦਾ ਵੱਧ ਤੋਂ ਵੱਧ ਬਹੁਤ ਕੋਕਾ ਟਾਈਮ ਮਿੰਟ ਦਾ ਮੈਂ 8 ਘੰਟੇ ਬਣਾ ਦੇ ਤਬ ਵੀ ਪੈਸਾ ਇਹ ਚਲਾ ਦੇ ਕੇ ਨਾ ਇਹ ਬਾਈ ਚਲਾ ਦੇ ਬੰਦੇ ਨੂੰ ਟੈਸਟ ਨਾ ਕਰੋ ਨਾ ਅਸੀਂ ਇਹਨਾਂ ਦੇ ਕੰਦੇ ਰਸ ਕਿਨਾ ਕੋਈ